ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਅੱਜ ਦੋਸਤੋ ਮੈਂ ਰੋਡ ਸਾਈਡ ਇੱਕ ਸਾਡੇ ਰੋਡ ਤੇ ਨਰਸਰੀ ਹੈ ਫਗਵਾੜਾ ਰੋਡ ਤੇ, ਉੱਥੇ ਆਇਆ ਦੋਸਤੋ। ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ ਕਿ ਤੁਸੀਂ ਕਿਹੜੇ ਪਲਾਂਟ ਹੈ ਜੋ ਫਰਵਰੀ ਮਹੀਨੇ ਵਿੱਚ ਲਗਾ ਸਕਦੇ ਹੋ। ਇਹ ਦੇਖੋ ਤੁਸੀਂ, ਸ਼ਫਲੇਰਾ ਨਵੇਂ ਪਲਾਂਟ ਆ ਗਏ ਹਨ ਨਰਸਰੀਆਂ 'ਚ। ਸ਼ਫਲੇਰਾ ਵੀ ਆ ਗਿਆ ਹੈ ਅਤੇ ਜਿੰਨੇ ਇੰਡੋਰ ਪਲਾਂਟ ਹੈ ਉਹ ਵੀ ਆ ਗਏ ਹਨ ਇਸ ਨਰਸਰੀ 'ਤੇ। ਅਗਰ ਤੁਸੀਂ ਵੀ ਪਲਾਂਟ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਨਰਸਰੀ 'ਤੇ ਜਾ ਰਹੇ ਹੋ ਤਾਂ ਹੁਣ ਸੀਜ਼ਨ ਹੈ ਸਾਰੇ ਪਲਾਂਟਸ ਦਾ। ਈਜ਼ੀਲੀ ਤੁਹਾਡੇ ਪਲਾਂਟ ਗਰੋ ਹੋ ਜਾਣਗੇ ਇਸ ਟਾਈਮ ਦੇ ਉੱਪਰ। ਅਗਰ ਤੁਸੀਂ ਮਨੀ ਪਲਾਂਟ ਲਗਾਉਣਾ ਚਾਹੁੰਦੇ ਹੋ, ਇਹ ਬੈਸਟ ਟਾਈਮ ਆ ਮਨੀ ਪਲਾਂਟ ਦੇ ਲਈ ਦੋਸਤੋ। ਮਨੀ ਪਲਾਂਟ ਬਹੁਤ ਈਜ਼ੀਲੀ ਗਰੋ ਹੋ ਜਾਂਦਾ ਹੈ ਇਸ ਟਾਈਮ। ਤੁਸੀਂ ਨਰਸਰੀ ਤੋਂ ਵੀ ਲਿਆ ਸਕਦੇ ਹੋ ਅਤੇ ਉਸਦੀ ਕਲਮ ਵੀ ਲਗਾ ਸਕਦੇ ਹੋ। ਅਗਰ ਨੈਕਸਟ ਪਲਾਂਟ ਦੀ ਗੱਲ ਕਰਾਂ ਤਾਂ ਦੋਸਤੋ, ਮੈਂ ਕੁਝ ਪਲਾਂਟ ਪਰਚੇਜ਼ ਕੀਤੇ ਹਨ। ਉਹਨਾਂ ਦੇ ਵਿੱਚ ਇਹ ਸਨੇਕ ਪਲਾਂਟ ਹੈ, ਇਹ ਹਾਈਬ੍ਰਿਡ ਵਾਲਾ ਸਨੇਕ ਹੈ। ਨਾਲ ਹੀ ਕੈਕਟਸ ਦੇ 2-3 ਪਲਾਂਟ ਹਨ। ਯੂਫੋਰਬੀਆ ਮਿਲੀ ਦਾ ਪਲਾਂਟ ਹੈ। 2-3 ਤਰ੍ਹਾਂ ਦੇ ਸਨੇਕ ਪਲਾਂਟ ਮਿਲਦੇ ਹਨ ਤੁਹਾਨੂੰ ਨਰਸਰੀ 'ਤੇ। ਹਾਈਬ੍ਰਿਡ ਵਾਲਾ ਹੈ, ਇਸ ਦੇ ਪੱਤੇ ਦਾ ਆਕਾਰ ਵੀ ਬੜਾ ਹੁੰਦਾ ਹੈ ਅਤੇ ਥੋੜ੍ਹਾ ਜਿਹਾ ਪੱਤਾ ਮੋਟਾ ਹੁੰਦਾ ਹੈ ਦੂਸਰੇ ਨਾਲੋਂ, ਅਤੇ ਸਾਈਡਾਂ ਉੱਪਰ ਯੈਲੋ ਮਾਰਕਿੰਗ ਹੁੰਦੀ ਹੈ। ਕਰੋਟਨ ਦੇ ਪਲਾਂਟ ਵੀ ਨਰਸਰੀ 'ਤੇ ਆ ਗਏ ਹਨ। ਇਹ ਹੈਦਰਾਬਾਦੀ ਕਰੋਟਨ ਹੈ ਅਤੇ ਪੂਨੇ ਵਾਲਾ ਕਰੋਟਨ ਵੀ ਤੁਹਾਨੂੰ ਈਜ਼ੀਲੀ ਮਿਲ ਜਾਵੇਗਾ ਇਸ ਨਰਸਰੀ 'ਤੇ। ਇਹ ਦੇਖੋ ਪਲਾਂਟ, ਇਹ ਨਿਊ ਪਲਾਂਟ ਆਏ ਹਨ। ਤੁਹਾਨੂੰ ਇਹ 50 ਤੋਂ 60 ਰੁਪੀਜ਼ ਦਾ ਪਲਾਂਟ ਮਿਲ ਜਾਵੇਗਾ ਇੱਕ। ਤੁਸੀਂ ਜਦੋਂ ਵੀ ਨਰਸਰੀ 'ਤੇ ਵਿਜ਼ਿਟ ਕਰਦੇ ਹੋ ਜਾਂ ਨਰਸਰੀ 'ਤੇ ਨਵੇਂ ਪਲਾਂਟ ਲੈਣ ਜਾਂਦੇ ਹੋ, ਪਲਾਂਟਸ ਦੀ ਹੈਲਥ ਦੇਖਿਆ ਕਰੋ ਕਿ ਉਹ ਪਲਾਂਟ ਸਹੀ ਹੈ, ਉਸਦੇ ਪੱਤੇ ਖ਼ਰਾਬ ਤਾਂ ਨਹੀਂ ਹੋ ਰਹੇ, ਕਿਤੇ ਕੋਈ ਸੜਨ ਤਾਂ ਨਹੀਂ ਪੈਦਾ ਹੋ ਰਹੀ ਪਲਾਂਟ 'ਤੇ। ਐਨ ਅੱਛਾ ਵਧੀਆ ਚੈੱਕ ਕਰਕੇ ਪਲਾਂਟ ਲਿਆ ਕਰੋ ਨਰਸਰੀ ਦੇ ਉੱਪਰ, ਕਿਉਂਕਿ ਨਰਸਰੀ ਵਾਲਿਆਂ ਨੇ ਤਾਂ ਆਪਣੇ ਪਲਾਂਟ ਸੇਲ ਕਰਨੇ ਹੁੰਦੇ ਹਨ। ਉਹਨਾਂ ਨੂੰ ਇਸ ਚੀਜ਼ ਨਾਲ ਮਤਲਬ ਨਹੀਂ ਹੁੰਦਾ ਹੈ ਕਿ ਤੁਹਾਡੇ ਪਲਾਂਟ ਖ਼ਰਾਬ ਹੋ ਜਾਵੇਗਾ ਘਰ ਜਾ ਕੇ। ਇਹ ਦੇਖੋ ਦੋਸਤੋ, ਯੂਫੋਰਬੀਆ ਮਿਲੀ ਆ, ਇਸ 'ਚ ਛੋਟੇ ਫਲਾਵਰ ਆਉਂਦੇ ਹਨ। ਇਹ ਡਵਾਰ ਵੈਰਾਇਟੀ ਆ, ਇਸ ਦੀ ਇੱਕ ਵੈਰਾਇਟੀ ਵੱਡੇ ਫੁੱਲ ਵਾਲੀ ਵੀ ਹੁੰਦੀ ਹੈ। ਇਸ ਨਰਸਰੀ 'ਤੇ ਇਸ ਦੇ ਤੁਹਾਨੂੰ 2 ਕਲਰ ਮਿਲ ਜਾਣਗੇ, ਯੈਲੋ ਅਤੇ ਪਿੰਕ। ਅਗਲਾ ਇਹ ਪਲਾਂਟ ਹੈ ਕਾਮਨੀ ਦਾ, ਟੇਬਲ ਕਾਮਨੀ ਅਤੇ ਮਧੂ ਕਾਮਨੀ ਇਸ ਨੂੰ ਕਹਿੰਦੇ ਹਨ। ਇਸ ਨਰਸਰੀ 'ਤੇ ਦੋਸਤੋ ਤੁਹਾਨੂੰ ਇਹ ਡਰੈਗਨ ਫਰੂਟ ਦੇ ਪਲਾਂਟ ਵੀ ਮਿਲ ਜਾਵੇਗੇ। ਇਹ 100 ਰੁਪੀਜ਼ ਦਾ ਇੱਕ ਪਲਾਂਟ ਮਿਲੇਗਾ ਤੁਹਾਨੂੰ, ਕਿਉਂਕਿ ਇਹ ਗ੍ਰਾਫਟਡ ਵਾਲੇ ਪਲਾਂਟ ਹੈ। ਇਸ ਦੇ ਵਿੱਚ ਜੋ ਪਿੰਕ ਵਾਲਾ ਡਰੈਗਨ ਫਰੂਟ ਹੁੰਦਾ ਹੈ ਉਹ ਹੈ ਇਹ ਪਲਾਂਟ। ਅਗਰ ਤੁਸੀਂ ਕਿਸੇ ਪਲਾਂਟ ਦੀਆਂ ਕਲਮਾਂ ਵੀ ਲਗਾਉਣਾ ਚਾਹੁੰਦੇ ਹੋ, ਇਹ ਬੈਸਟ ਟਾਈਮ ਚੱਲ ਰਿਹਾ ਹੈ ਕਲਮ ਦੇ ਲਈ, ਕਿਉਂਕਿ ਕਲਮ ਗਰੋ ਕਰਨੇ ਦੇ ਲਈ ਟੈਂਪਰੇਚਰ 25 ਤੋਂ 25 ਡਿਗਰੀ ਦੇ ਵਿੱਚ ਹੋਣਾ ਚਾਹੀਦਾ ਹੈ। ਨਰਸਰੀ 'ਤੇ ਨਵੇਂ ਆਏ ਹਨ। ਮੇਰੀਆਂ ਇਹ ਵੀਡੀਓਜ਼ ਤੁਹਾਡੇ ਲਈ ਹੈਲਪਫੁਲ ਹੋਣਗੀਆਂ ਅਗਰ ਤੁਸੀਂ ਵੀ ਨਰਸਰੀ 'ਤੇ ਨਵੇਂ ਪਲਾਂਟ ਲੈਣ ਜਾਂਦੇ ਹੋ ਜਾਂ ਨਰਸਰੀ ਦੇ ਉੱਪਰ ਵੈਸੇ ਹੀ ਵਿਜ਼ਿਟ ਕਰਨ ਜਾਂਦੇ ਹੋ। ਇਹ ਦੇਖੋ, ਇਹ ਰਬੜ ਪਲਾਂਟ ਹੈ, ਇੰਡੋਰ ਪਲਾਂਟ ਹੈ, ਬਲੈਕ ਰਬੜ ਪਲਾਂਟ ਹੈ ਦੋਸਤੋ। ਅਗਰ ਤੁਸੀਂ ਸਨੇਕ ਪਲਾਂਟ ਪਰਚੇਜ਼ ਕਰਦੇ ਹੋ ਅਤੇ ਉਸਦੇ ਵਿੱਚ 2-3 ਪ੍ਰਜਾਤੀਆਂ ਹੁੰਦੀਆਂ ਹਨ। ਤੁਸੀਂ ਜਿਸ ਦੇ ਪੱਤੇ ਮੋਟੇ ਹੋਣ ਅਤੇ ਉਸਦੇ ਵਿੱਚ ਰੂਟਸ ਜ਼ਿਆਦਾ ਹੋਣ, ਜ਼ਿਆਦਾ ਪੱਤੇ ਹੋਣ, ਅਜਿਹਾ ਹੀ ਸਨੇਕ ਪਲਾਂਟ ਪਰਚੇਜ਼ ਕਰੋ ਜਿਹੜਾ ਥੋੜ੍ਹਾ ਬੁਸ਼ੀ ਜਿਹਾ, ਹੈਲਦੀ ਜਿਹਾ ਲੱਗੇ। ਕਿਉਂਕਿ ਸਨੇਕ ਪਲਾਂਟ ਤੁਹਾਨੂੰ ਨਰਸਰੀ ਵਾਲੇ 1 ਪੱਤੇ ਵਾਲਾ ਵੀ ਉਸੇ ਰੇਟ 'ਚ ਦੇਣਗੇ ਅਤੇ 4-5 ਪੱਤਿਆਂ ਵਾਲਾ ਵੀ ਉਸੇ ਰੇਂਜ 'ਤੇ ਦੇਣਗੇ ਦੋਸਤੋ। ਇਹ ਕੈਕਟਸ ਦੇ ਬੂਟੇ ਹਨ, ਇਹ ਵੀ ਤੁਸੀਂ ਲਗਾ ਸਕਦੇ ਹੋ ਆਪਣੇ ਘਰ ਦੇ ਵਿੱਚ। ਅਗਰ ਤੁਸੀਂ ਗਮਲੇ ਪਰਚੇਜ਼ ਕਰਨਾ ਚਾਹੁੰਦੇ ਹੋ ਪੋਟ, ਤਾਂ ਮੈਂ ਤੁਹਾਨੂੰ ਮਿੱਟੀ ਦੇ ਗਮਲੇ ਹੀ ਕਹਾਂਗਾ। ਮਿੱਟੀ ਦੇ ਗਮਲੇ ਦੇ ਵਿੱਚ ਪਲਾਂਟ ਖ਼ਰਾਬ ਨਹੀਂ ਹੁੰਦਾ ਹੈ ਅਤੇ ਨਾ ਹੀ ਕੋਈ ਫੰਗਸ ਲੱਗਦੀ ਹੈ। ਵੈਸੇ ਤਾਂ ਇੰਡੋਰ ਪਲਾਂਟ ਹੈ, ਪਲਾਸਟਿਕ 'ਚ ਵੀ ਲੱਗ ਜਾਂਦੇ ਹਨ। ਵੈਸੇ ਅਗਰ ਤੁਸੀਂ ਮਿੱਟੀ ਵਿੱਚ ਲਾਉਂਦੇ ਹੋ ਤਾਂ ਉਸਦੀ ਉਮਰ ਜ਼ਿਆਦਾ ਹੋਵੇਗੀ ਦੋਸਤੋ। ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਥੈਂਕ ਯੂ।